ਕਹਿੰਦਾ ਕਿ ਮੇਰਾ ਯਾਰ ਕਸੂਰ ਕੀ ਕਿਉਂਕਿ ਮੌਸਮ ਨਾਲ ਬੜੀ ਯਾਰੀ ਸੀ ਮੌਸਮ ਨਾਲ ਘਰੇਲੂ ਯਾਰੀ ਮੌਸਮ ਨਾਲ ਉਹਨਾਂ ਦਾ ਬੜਾ ਜੁੜ ਮਾਸ਼ਾਅੱਲਾ ਬੜਾ ਪਿਆਰ ਸੀ ਜਾਨਵਰ ਪਿਆਰ ਸੀ ਬੀਬੀ ਦਾ ਹੁੰਦਾ ਸੀ ਨਾ ਬੀਬੀਆਂ ਦਾ ਵੀ ਨਹੀਂ ਨਾਲੇ ਇਹਨਾਂ ਦਾ ਘਰ ਵਾਲਾ ਜਾਣਾ ਦੋਨਾਂ ਦਾ ਆਣਾ ਜਾਣਾ ਸੀ ਪਿਆਰ ਸੀ ਉਸ ਤੋਂ ਬਾਅਦ ਸਲਾਮ ਮਸ਼ਵਰਾ ਹੀ ਚੱਲੇ ਸਹੀ ਆ ਚਾਹ ਬੋਨਲੈਸ ਹੀ ਭੇਜ ਉਹ ਬੋਨਲੈਸ ਬਣੀ ਆ ਕਿਆ ਬੋਲਣਾ ਸੀ ਬੜੀ ਬੋਨਲੈਸ ਪੂਰਾ ਦਿਗਲੀ ਬੋਨਲੈਸ ਉਹ ਬੋਨ ਵਾਇਰ ਹੈ ਮੈਂ ਬੋਨਲੈਸ ਹੋ ਗਈ ਮੈਂ ਕਹਿੰਦਾ ਫੇਰ ਵਿੱਚ ਵਾਲਾਂਗੇ ਹੋਣਾ ਕੀ ਬਾਤ ਹੈ ਆਏ ਨਹੀਂ ਕਿ ਮੁੰਡੇ ਨੂੰ ਲਾਲਚ ਦੇ ਰਹੇ ਹੋ ਉਹ ਗੱਲ ਮਿਊਟ ਕਰ ਲਿਆ ਜੀ